ਉਹ ਮਿੰਟੂ ਰਿਹਾ ਭਾਈ, ਉਹ ਮਿੰਟੂ ਉਰੇ ਆਓ, ਆਜੋ ਬੁਢਵਾ ਦੇ ਆਪੂ ਦੱਸ ਆਪੀ ਬੈਠੋ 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 ਬੈਠ ਗਏ ਆ ਦੱਸੋ। ਉਹ ਕਹਿੰਦਾ ਤੁਹਾਨੂੰ ਸਾਰਾ ਕੁਛ ਕਰਕੇ ਦੇਤਾ, ਰੋਟੀ ਵੀ ਨਹੀਂ ਦੇ ਸਕਦੇ। ਓਏ ਰੋਟੀ ਤਾਂ ਦਿੰਦੀ ਆ ਬਾਪੂ, ਤੈਨੂੰ ਪਤਾ ਤਾਂ ਹੈਗਾ ਤੇਰੀ ਨੂੰਹ ਦੇ ਸੁਭਾਅ ਦਾ। ਕਹਿ ਸਕਦੇ ਹੋ ਵੀ ਸਾਡੇ ਪਿਓ ਨੂੰ ਰੋਟੀ ਵੀ ਨਹੀਂ ਦੇ ਸਕਦੇ ਹੋ? ਉਹ ਅਸੀਂ ਤਾਂ ਬਥੇਰਾ ਕਹਿੰਦੇ ਆ, ਪਤਾ ਤਾਂ ਹੈਗਾ ਤੈਨੂੰ, ਤੇਰੀ ਨੂੰਹ ਦਾ ਹੀ ਨੂੰ ਪੁੱਛ ਲਾ, ਬਾਕੀ ਇਹਦੇ ਵਾਲੀ ਦੇ ਦਿਆ ਕਰੂ। ਇਹ ਕੀ ਕਿਹਾ ਮੈਂ ਇਹਨੂੰ ਜਵਾਕ ਨੂੰ? ਬਾਪੂ ਯਾਰ ਅੱਖੇ ਨਹੀਂ ਲੱਗਦੀਆਂ, ਮੁੜ ਕੇ ਕਲੇਸ਼ ਪੈਂਦਾ ਘਰ ਚ, ਕੀ ਕਰੀਏ? ਕਲੇਸ਼ ਪੈਂਦਾ ਫਿਰ ਮੈਨੂੰ ਹੀ ਕੱਢ ਦਿਓ ਕਿਸੇ ਪਾਸੇ, ਹੋਰ ਕੀ ਆ ਭਾਈ, ਤੈਨੂੰ ਤਾਂ ਕੰਮ ਬਣਾ ਕਰ, ਤੈਨੂੰ ਤਾਂ ਕਰੇ ਬਾਤ ਸਲਾਈ ਦੇ ਦੀ ਤਾਂ ਭਾਈ ਬੱਟ ਵੱਗ ਗਿਆ, ਹੁਣ ਕਿਵੇਂ ਕਰੀਏ? ਹੋਰ ਕੀ ਕਰਾਂਗੇ, ਕੋਈ ਤਾਂ ਹੈਗਾ ਬਿੱਟੂ ਏ, ਪਾਣੀ ਪੂਣੀ ਪਿਆ ਦੇ ਮਰਨਾ, ਪਸ਼ੂਆਂ ਨਾਲ ਔਖਾ ਹੋਈ ਜਾਂਦਾ ਮਕਲਾ। ਉਹ ਯਾਰ ਪਿਆਈ ਪਿਆਲਾ ਤੂੰ ਪਾਣੀ, ਮੈਂ ਤਾਂ ਬਥੇਰਾ ਕੰਮ ਕਰਕੇ ਹਟਿਆ। ਉਹ ਚੱਲ ਉਧਰ ਮੱਝ ਨੇ ਗੋਹਾ ਕਰਤਾ, ਉਹ ਹਟਾ ਯਾਰ। ਹਟਾ ਦੂੰਗਾ ਮੈਂ ਯਾਰ, ਆਕਾ ਬੁੜੇ ਨੇ ਬੜਾ ਲਹੂ ਪੀਤਾ ਯਾਰ, ਭਾਂਦਾ ਫੁੰਡੀ ਯਾਰ। ਹਾਂ ਯਾਰ ਹਣਾ ਬੜਾ ਤਪਾਉਂਦਾ ਯਾਰ, ਭਾਂ ਯਾਰ ਬਣਾ ਗੱਲ ਤੂੰ ਉਹੀ ਸਾਰਾ ਦਿਨ ਬਾਜਾਂ ਮਰੇ, ਖਾਂਦਾ ਪੀਂਦਾ ਸਭ ਕੁਝ ਮਿਲੀ ਜਾਂਦਾ, ਬੈਂਕੜਾ ਵਾਂਗੂ ਬੋਲੀ ਜਾਂਦਾ ਬਣਾ ਗੱਲ ਤੂੰ। ਕਿਵੇਂ ਕਰੀਏ ਫਿਰ? ਜੇ ਉਹਨਾਂ ਨੂੰ ਕਹਿੰਦੇ ਮਰੇ ਸਾਲੇ ਦੀਆਂ ਹੁੜੀ ਸੁਣਦੀਆਂ ਕਿਸੇ ਦੀ, ਹੋਰ ਮਤ ਪੁੱਤ ਰਿਆ ਓਏ, ਲੈ ਆ ਲਾ ਗਿਆ ਬਾਜਾਂ ਮਾਰਨ ਮੋਰੇ ਆ ਆ ਯਾਰ, ਪਤਾ ਨਹੀਂ ਆ ਯਾਰ ਬਾਪੂ ਹੀ ਲੱਗ ਜਾਂਦਾ ਬਾਜਾਂ ਮਾਰਨ। ਕੀ ਹੈ ਤੂੰ ਕਿ ਫੋਨ ਮਾਰਿਆ ਨਾ, ਰੋਟੀ ਨਹੀਂ ਲੈ ਦਿਓ ਸ਼ੱਕਰ ਨੂੰ, ਰੋਟੀ ਦਾ ਲੈ ਦਿਓ। ਓ ਯਾਰ ਸਾਰ ਦਿਨ ਰੋਟੀ ਮੰਗੀ ਨਾ, ਰੋਟੀ ਮੰਗੀ ਨਾ, ਕਦੇ ਹੋਰ ਵੀ ਗੱਲ ਕਰ ਲਿਆ ਕਰ, ਹਟ ਨਾ ਕੋਈ, ਰੋਟੀ ਲਿਆ ਰੋਟੀ ਲਿਆ। ਇਹ ਤਾਂ ਫਿਰ ਢਿੱਡ ਦਾ ਭਰਨੇ ਬੂ, ਢਿੱਡ ਭਰਨਾ ਬੂ, ਦਿੰਦੇ ਦਿੰਦੇ ਨਾ ਹੈਗਾ ਤੂੰ ਰੋਟੀ, ਹੁਣ ਤਾਂ ਖਾ ਕੇ ਜਿਹੜਾ ਰੋਟੀ ਆ, ਉਹ ਰੋਟੀ ਵਾਲੇ ਸਾਹਮਣੇ ਰੋਟੀ ਰੋਟੀ ਦਾ ਫੜਾ ਦੇ ਫੜਾ ਦੇ ਜਿਵੇਂ ਭੈਣ ਦਾ ਚੋਪੜੀਆਂ ਧਰ ਕੇ ਬਾ, ਬਾਪੂ ਜੀ ਦਾ ਫਾਹਾ ਵੱਢਿਆ, ਐ ਕਹਦੇ ਨੂੰ ਬਾਪੂ ਜੀ ਦਾ ਫਾਹਾ ਜੋ ਵੱਢਿਆ ਯਾਰ। ਬਾਪੂ ਯਾਰ ਉਹੀ ਗੱਲਾਂ ਕਰਦਾ ਹੁੰਦਾ ਯਾਰ, ਉਹ ਇਹ ਕਈ ਖਾਸ ਘੰਟਾ ਹੋਇਆ ਤੂੰ ਰੋਟੀ ਖਾਧੀ ਨੂੰ, ਅਜੇ ਹੁਣ ਫੇਰ ਲਾ ਕੇ ਆਕਾ ਮਾਰਨ ਯਾਰ, ਕਿਉਂ ਮੈਂ ਕਿਸੇ ਪਟੂਆਂ ਚ ਪਾਈ ਜਾਂਦਾ ਉਧਰੋਂ ਉਹ ਸਾਨੂੰ ਲਹੂ ਪੀ ਜਾਂਦੀਆਂ ਉਧਰੋਂ ਸਾਡਾ, ਉਹ ਸਾਡਾ ਲੜ ਪੈਂਦੀਆਂ ਫਿਰ ਤੇਰੀਆਂ ਨੂੰਹਾਂ ਸਾਡੇ ਨਾਲ ਕਲੇਸ਼ ਕਰਦੀਆਂ, ਲੜ ਪੈਣੀਆਂ ਮੈਨੂੰ ਲੱਗਦਾ ਭਾਈ, ਰੋਟੀ ਖਾਣੀ ਖਾਣੀ ਆ ਦੇਖ। ਉਹ ਯਾਰ ਆਪਦੇ ਆਪਦੇ ਕੰਟਰੋਲ ਕਰ ਲਾ ਯਾਰ, ਮੈਂ ਤੈਨੂੰ ਦੱਸਦਾ ਬੁੜਾ ਯਾਰ ਉਹਨੇ ਲਹੂ ਪੀ ਆਇਆ ਹੋਰ ਤੰਗ ਬੜਾ ਕਰਦਾ ਤੂੰ, ਅਸੀਂ ਉਧਰ ਪਸ਼ੂਆਂ ਢਾਂਡਾ ਵੀ ਦੇਖਣਾ ਆਉਂਦਾ, ਹੁਣ ਪਸ਼ੂਆਂ ਦਾ ਕੰਮ ਨਿਬੜ ਕੇ ਖੇਤ ਨੂੰ ਜਾਣਾ ਗਾ, ਗਿੜੇ ਨਾਲ ਲੱਗ ਜਾਂਦਾ ਰੌਲਾ ਪਾਉਣਾ ਵੀ। ਉਹ ਖੇਤ ਤਾਂ ਵਗ ਜੇ ਹੁਣ, ਮੈਨੂੰ ਤਾਂ ਉਹ ਤਾਂ ਫੜਾਉਂਦੇ ਹੋ, ਤੁਸੀਂ ਤਾਂ ਫੜਾ ਜੇ ਰੋਟੀ। ਉਹ ਚੱਲ ਯਾਰ ਠੀਕ ਆ ਯਾਰ, ਸਾਨੂੰ ਵੀ ਪਤਾ ਯਾਰ ਉਹ ਦੇਣਗੀਆਂ ਤਾਂ ਖਾਲੀ ਯਾਰ, ਉਹੀ ਫੜਾ ਦੇਣਗੀਆਂ ਨੂੰਹਾਂ ਤੇਰੀਆਂ। ਉਹ ਹੌਲਾ ਭਾਣਾ ਜਾਂ ਸਮਝਦੇ ਆ ਕੀ ਬੁੜਾ, ਬੁੜੇ ਨੇ ਕਹਿੰਦੇ ਕੀ ਕਰਿਆ ਬੁੜੇ ਨੇ, ਕੱਖਾਂ ਹੌਲੇ ਬਣਾ ਤੇ ਕੱਖ ਵੀ ਨਹੀਂ ਉਹ ਕਰਦੇ। ਚੱਲ ਗਿੰਦਰ ਨੂੰ ਤੇ ਉਹਨੂੰ ਫੋਨ ਕਰਦੇ ਆ ਰੱਖੇ, ਇਹ ਗੱਲ ਬਣੀ ਕੇਂਦਰ ਲੱਖਾ ਘੁੰਮਣਿਆ ਘਰੇ ਆ ਕੇ ਕਲੇਸ਼ ਜਾ ਕਰੇ ਸਾਡੇ, ਅਤੇ ਉਹ ਫਿਰ ਉਹ ਕਰ ਲਾਂਗੇ, ਕੁਛ ਸਮਝਾਉਂਗੀ ਆਪਦੇ ਨੂੰਹਾਂ ਨੂੰ, ਸਮਝਾਇਓ ਵੀ ਮੁੰਡਿਆਂ ਨੂੰ ਸਮਝਾਇਓ, ਇੰਨਾ ਕੁਛ ਬਣਾ ਤਾ ਫਿਰ ਵੀ ਐਂ ਸਮਝਦੇ ਵੀ ਬੁੜਾ ਹੁਣ ਬੋਲੀ ਜਾਂਦਾ, ਪੱਖੋਂ ਹੌਲੇ ਬਣਾ ਤੇ ਤੂੰ। ਹਾਂ ਮੈਂ ਨਾ ਕੱਖ ਜੇ ਪਾਉਣਾ ਇਹਨਾਂ ਨੂੰ ਪਸ਼ੂਆਂ ਨੂੰ, ਤੂੰ ਖੇਤ ਜਾ ਰਿਹਾ ਸੀ? ਉਹ ਜਾ ਯਾਰ ਖੇਤ ਤਾਂ ਮੈਂ, ਉਹ ਬਾਪੂ ਨੂੰ ਦਵਾਈ ਜੀ ਕਹਿੰਦਾ ਸੀ ਉਹ, ਉਹ ਯਾਰ ਮੇਰੇ ਕੋਲੇ ਪਈਆ ਬਖਾਰਤੀਆਂ ਗੋਲੀਆਂ ਜਾਂ ਉਹੀ ਦੇ ਨਾ ਪੜ ਲੈ ਮੇਰੇ ਪਾ ਜਾਂਦਾ, ਉਹ ਡੰਮ ਦੇ ਮੱਥਾ ਯਾਰ ਲਹੂ ਪੀ ਜਾਂਦਾ। ਚਲ ਗਏ, ਚਲ ਆ ਜਾ ਫੇਰ ਨਵੇੜਾਂਗੇ ਆ ਕੰਮ, ਲਹੂ ਪੀ ਰੱਖਿਆ, ਚਲ ਆ ਚਲੀ ਆ ਜਾ। ਉਹ ਕੋਈ ਆਲਾ ਫੜਾ ਯਾਰ ਬਾਪੂ ਗੋਲੀਆਂ ਯਾਰ, ਬਸ ਕਰ ਹੁਣ ਉਹ ਖੰਗੀ ਜਾਂਦਾ, ਇੰਨਾ ਕਹਿੰਦਾ ਕਿ ਤੈਨੂੰ ਹੋਇਆ ਕੁਛ ਯਾਰ, ਮੇਰੀ ਗੱਲ ਹੁਣ ਲਾ, ਆਹ ਗੋਲੀਆਂ ਲੈ ਲਾ ਠੀਕ ਹੈ ਨਾ, ਤੇ ਲੜਕਰੇ ਨਾ ਮਰੀ ਜਾਇਆ ਕਰ ਬਿਨਾਂ ਗੱਲ ਤੋਂ ਯਾਰ।
ਚਾਚਰੀ ਕੋਈ ਨੀ ਹੋਜੂ ਇਹਦੇ ਨਾਲ ਸੈੱਟ, ਚਾਚਰੀ ਦਵਾ ਦੋ ਇਹਨੂੰ ਦਵਾਈ। ਚਾਚਰੀ ਵਧੀਆ ਤਾਂ ਲਿਆਂਦੀ ਮੈਂ ਤੈਨੂੰ ਹੋਰੂੰ ਗੱਲ ਕਹਾਂ ਯਾਰ, ਇੱਥੇ ਪਿਆ ਲੜਕਰੇ ਮਰੀ ਜਾਂਦਾ ਨਾਲੇ ਪਸੂ ਡਰਾਈ ਜਾਂਦਾ, ਚੱਕ ਕੇ ਮਜਾ ਮਦਾਂਗਾ ਤੂੜੀ ਵਾਲੇ ਸੈੱਟ ਯਾਰ, ਹੋਰ ਆਪਣੇ ਦੇ ਲਹੂ ਪੀ ਲਿਆ ਉਧਰੋਂ ਹੋਰ ਟਪਾਏ ਲਿਖ ਦਿੰਦਾ ਯਾਰ। ਬੰਦੇ ਨੇ ਖਰੂ ਕੰਮ ਬਹੁਤ ਕੀਤਾ ਯਾਰ, ਆਪਾਂ ਸੁਣਦੇ ਆ ਸ਼ਰਮ ਨੀ ਮੰਨਦੇ ਬਾਈ ਯਾਰ, ਰੋਟੀ ਦੇਣ ਦਾ ਹੱਕ ਬਣਦਾ, ਹੋਰ ਚੱਲ ਆ ਜਾ ਕੋਈ ਨਾ ਦੇਖਦੇ ਮਾਂ ਪਿਓ ਨੂੰ ਥੋੜੀ ਹੁੰਦਾ ਕੰਮ ਯਾਰ, ਬਸ ਬਾਈ ਇੱਥੇ ਪਿਆ ਰਹਿਣ ਦੇ ਯਾਰ, ਇਹਨੂੰ ਬੜਾ ਲਹੂ ਪੀਂਦਾ, ਆਹ ਦੇਖ ਲੈ ਲੱਛਣ ਹੋਰ ਯਾਰ, ਬੜਾ ਯਾਰ ਲਹੂ ਪੀ ਜਾਂਦਾ, ਕਿਵੇਂ ਤਾਂ ਯਾਰ ਆ ਕਿਧਰੋਂ ਆ ਗਏ, ਇੰਨੀ ਗਰਮੀ ਆ ਤੂੜੀ ਜਲਦੀ ਕਰਦਾ ਤੂੰ, ਉਹ ਸਿੱਟ ਕੇ ਮੰਜਾ ਭਾਈ ਇੱਥੇ, ਉਹ ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਮਿੰਟੂ ਹੋਇਆ, ਉਹ ਯਾਰ ਕੋਈ ਨਹੀਂ ਸਿੱਟਿਆ ਯਾਰ, ਤੂੰ ਸਾਹਮਣੇ ਤਾਂ ਪਿਆ ਤੂੜੀ ਵਾਲ 'ਚ ਬੰਦਾ, ਤੁਸੀਂ ਤੁਹਾਡਾ ਪਿਓ ਆ ਯਾਰ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਆ, ਮੇਰੀ ਗੱਲ ਸੁਣਦਾ ਆ, ਐ ਨੀ ਲੋਟ ਆਉਂਦੇ, ਜਿੰਨੀ ਜ਼ਮੀਨ ਆ ਘਰ ਬਾਰ ਆ ਹਨਾ, ਚੁੱਪ ਕਰਕੇ ਇਹਨਾਂ ਨੂੰ ਬੇਦਖਲ ਕਰਦੇ, ਕਮਾਉਣਗੇ ਅਸੀਂ ਖੜਾਂਗੇ ਨਾਲ ਯਾਰ ਸਾਰੇ ਜਣੇ, ਤੈਨੂੰ ਲੱਗੂ ਪਤਾ ਜੋ ਤੈਨੂੰ ਦਾਲ ਨਾ ਮਿਲੀ, ਤੁਹਾਨੂੰ ਫੇਰ ਹੀ ਪਤਾ ਲੱਗੂ ਮਿਲਿਆ ਮਿਲਾਇਆ ਕਰਾਇਆ ਕਰਾਇਆ ਸਾਰਾ ਕੁਛ ਮਿਲ ਗਿਆ, ਸਾਡੇ ਘਰ ਚ ਬੋਲਣ ਦੀ ਲੋੜ ਨੀ, ਤੁਹਾਨੂੰ ਦੱਸਾਂਗੇ ਅਸੀਂ, ਤੂੰ ਬੋਲਣ ਦਾ ਬੱਚਾ, ਬੋਲਣ ਦਾ ਨਾਲੇ ਨਾ, ਚੁੱਪ ਕਰਕੇ ਮਾਫ਼ੀ ਮੰਗ ਕੇ ਮੰਜਾ ਘਰੇ ਲੈ ਜਾ ਉਧਰ, ਜੇ ਬੰਦਿਆਂ ਨੂੰ ਸਾਰਾ ਕੁਛ ਲੈਣਾ, ਯਾਰ ਘਰੇ ਯਾਰ ਸਾਨੂੰ ਉਹ ਤਪਾਉਂਦੀਆਂ ਯਾਰ, ਅਸੀਂ ਦੱਸ ਗਏ ਯਾਰ, ਉਹ ਕੱਲ ਦੀ ਆਈਆਂ, ਤੁਹਾਨੂੰ ਤੁਹਾਨੂੰ ਜਨਮ ਦਿੱਤਾ ਇਹਨਾਂ ਨੇ, ਪਾਲਿਆ ਤੁਹਾਨੂੰ, ਤਪਾਉਂਦੀਆਂ ਨਾਲੇ ਉਹ ਤਪਾਉਂਦੀਆਂ ਨੇ, ਉਹਨਾਂ ਨੂੰ ਪੁੱਛ ਲਾ ਆਪਦੇ ਮਾਂ ਪਿਓ ਨੂੰ ਕੱਢ ਦੇਣਗੇ ਘਰੋਂ, ਉਹ ਪੁੱਛੀ ਉਹਨਾਂ ਨੂੰ ਵੀ ਆਪਦੇ ਮਾਂ ਪਿਓ ਨੂੰ ਘਰੋਂ ਕੱਢ ਦੇਣਗੀਆਂ, ਕਰਦੀਆਂ ਸਾਰਾ, ਮੇਰੀ ਗੱਲ ਸੁਣ ਲਾ ਤਾਇਆ, ਜੇ ਤਾਂ ਲੋਟ ਆਉਂਦਾ ਬੰਦਿਆਂ ਕੋਲ ਤਾਂ ਠੀਕ ਹੈ, ਲੱਖੇ ਸਰਪੰਚ ਨਾਲ ਕਰ ਗੱਲ, ਬੇਦਖਲ ਕਰ ਇਹਨਾਂ ਨੂੰ ਯਾਰ, ਜਦੋਂ ਪਤਾ ਲੱਗਿਆ ਵੀ ਸੜਕ ਤੇ ਹੈਗੇ ਨਾ, ਤੇ ਉਦੋਂ ਪਤਾ ਲੱਗੂ, ਨਹੀਂ ਬਾਈ ਅਸੀਂ ਗਲਤੀ ਮੰਨਦੇ ਕੋਈ ਨਾ ਬਾਈ, ਤੁਸੀਂ ਮੰਗੋ ਮਾਫ਼ੀ ਇੱਧਰ ਆ ਕੇ, ਮੰਗਦੇ ਬਾਈ ਫੁੰਡੀ ਆਪਣੀ ਗਲਤੀ ਹੈ ਯਾਰ, ਕੋਈ ਨੀ ਉਧਰ ਲੈ ਕੇ ਚੱਲੋ ਤੇ ਰੋਟੀ ਪਾਣੀ ਟਾਈਮ ਤੇ ਲੀੜਾ ਕੱਪੜਾ, ਅੱਜ ਤੋਂ ਬਾਅਦ ਅਸੀਂ ਉਧਰ ਘਰੇ ਰੱਖਿਆ ਕਰਾਂਗੇ ਤੈਨੂੰ, ਇੱਧਰ ਨਹੀਂ ਨਾ, ਕਲੇਸ਼ ਵੀ ਨੀ ਪਾਉਣਾ, ਪਿਆਰ ਨਾਲ ਚਲੋ ਸਮਝਾਉਣਾ, ਲੜਨਾ ਵੀ ਨੀ, ਅਸੀਂ ਚੱਲਦਿਆਂ ਨਾਲ ਅਸੀਂ ਰੋਜ਼ ਗੇੜਾ ਮਾਰਿਆ ਕਰਾਂਗੇ, ਠੀਕ ਹੈ, ਤੁਹਾਡਾ ਸਾਰਾ ਹੱਕ ਹੈਗਾ ਹਰ ਇੱਕ ਵਾਸਤੇ, ਤੁਹਾਨੂੰ ਕਮਾ ਕੇ ਦਿੱਤਾ, ਪਰ ਸੇਵਾ ਕਰੋ ਮਾਂ ਪਿਓ ਦੀ, ਰੱਜ ਕੇ ਜਿੰਨੀ ਹੁੰਦੀ ਆ, ਆਪਾਂ ਸਾਰੀ ਉਮਰ ਮਾਂ ਪਿਓ ਦਾ ਗੁਣ ਨਹੀਂ ਮੋੜ ਸਕਦੇ, ਗਲਤੀ ਤੂੜੀ ਵਾਲ ਚ ਪਾਤਾ, ਸਾਡੀਆਂ ਅੱਖਾਂ ਖੋਲਦੀਆਂ ਬਾਈ ਯਾਰ, ਪਹਿਲਾਂ ਸੇਵਾ ਮਾਂ ਪਿਓ ਦੀ, ਬਾਕੀ ਕੰਮ ਸਾਡੀ ਸੁਣ ਲਾ, ਬਾਕੀ ਕੰਮ ਬਾਅਦ ਚ ਕਰਨੇ, ਪਹਿਲਾਂ ਮਾਂ ਪਿਓ ਦੀ ਸੇਵਾ ਮਿੰਟੂ, ਉਹੀ ਨਾ ਬਾਈ ਤੂੰ ਵੱਡਾਂ ਇਹਨੂੰ ਵੀ ਸਮਝਾਇਆ ਕਰ, ਚਲੋ ਲੈ ਕੇ ਚਲੋ ਉਧਰ ਆ ਜਾਓ ਯਾਰ।